ਆਸਾ ਮਹੰਲਾ ਪੰਨਵਾਣ ਠਾਕੁਰ ਸਿਉ ਜਾ ਕੀ ਬਣ ਆਈ ਭੋਜਨ ਪੂਰ ਰਹੇ ਆਗਾਈ ਕਸ਼ੂ ਨਾ ਥੋਰਾ ਹਰ ਭਗਤਨ ਕੋ ਖਾਤ ਖਰਚਤ ਬਿਲਛਤ ਦੇਵਨ ਕੋ ਰਹਾਉ ਜਾਕਤ ਨਹੀਂ ਅਗਮ ਗੋਸਾਈ ਮਾਨਖ ਕੀ ਕਹ ਕੇ ਤ ਚਲਾਈ ਜਾਕੀ ਸੇਵਾ ਦਸ ਅਸ਼ਟ ਸਦਾਈ पलक दृष्टता की लाग हो पाई जा कह दया कर हो मेरे स्वामी कहो नानक नाही जिन कामी आशा महल्ला 5 जो, जो मैं अपना सतगुरु ठहरा तब मेरे मन महा सुख पाया मिट गई गणक विनाशो संसार ਨਾ ਮਰਤੇ ਜਨ ਭੇ ਭਗਵੰਤਾ ਰਹਾ ਜੋ ਮੈਂ ਆਪਣਾ ਸਾਹਿਬ ਚੀਤ ਤੋ ਪਉ ਮਿਟਿਓ ਮੇਰੇ ਮੀਤ ਜੋ ਮੈਂ ਓਟ ਗਹੀ ਪ੍ਰਭ ਤੇਰੀ ਤਾਂ ਪੂਰਨ ਹੋਈ ਮਨਸਾ ਮੇਰੀ ਦੇਖ ਚਲਤ ਮਨ ਭੇ ਦਿਲਾਸਾ ਨਾਨਕ ਦਾਸ ਤੇਰਾ ਪਰਵਾਸਾ ਆਸਾ ਮਹੱਲਾ 55 ਅਣ ਦਿਨ ਮੂਸਾ ਲਾਜ ਟੁਕਾਈ ਅਣ ਦਿਨ ਮੂਸਾ ਲਾਜ ਟੁਕਾਈ ਗਿਰਤ ਕੂਪ ਮਹਿ ਖਾਹੇ ਬਿਠਾਈ ਸੋਚਤ ਸੱਚ ਤੁਰਨ ਬਿਹਾਨੀ ਅਨਿਕ ਰੰਗ ਮਾਇਆ ਕੇ ਚਿਤਵਤ ਕਬਹੂ ਨਾ ਸਿਮਰਹਿ ਸਾਰਿੰ ਪਾਨੀ ਰਹਾਉ ਦਰਮ ਕੀ ਛਾਇਆ ਨਹਿਚਲ ਗ੍ਰਹਿ ਬਾਂਧਿਆ ਕਾਲ ਕੈ ਫਾਂਸ ਸਖਤ ਸਰਸਾਂਧਿਆ ਕਾਲੂ کنਾਰਾ ਤਰੰਗ ਮੁਖ ਆਇਆ ਸੋ ਹਾਨੂ ਮੂੜ ਨਹਿ ਚਲ ਕਰ ਪਾਇਆ ਸਾਧ ਸੰਗ ਜਪਿਓ ਹਰ ਰਾਇ ਨਾਨਕ ਜੀ ਵੈ ਹਰ ਗੁਣ ਗਾਏ ਆਸਾ ਮਹਲਾ 5 ਦੋ ਤੁਕੇ 9 ਓਨ ਕੈ ਸੰਗ ਤੂੰ ਕਰਤੀ ਕੇਲ ਓਨ ਕੈ ਸੰਗ ਹਮ ਤੁਮ ਸੰਗ ਮੇਲ ਓਨ ਕੈ ਸੰਗ ਤੁਮ ਸਭ ਕੁ ਲੋਰੈ ਉਸ ਬਿਨਾ ਕੋ ਮੁਖ ਨਹੀਂ ਜੋਰੇ ਤੇ ਬੈਰਾਗੀ ਕਹਾਂ ਸਮਾਏ ਤਿਸ ਬਿਨ ਤੁਹੀ ਦੁਹੇ ਰੀ ਰਹਾ ਓਨ ਕੈ ਸੰਗ ਤੂੰ ਗ੍ਰਹਿ ਮਹਿ ਮਾਹਰ ਓਨ ਕੈ ਸੰਗ ਤੂੰ ਹੋਈ ਹੈ ਜਾਹਰ ਓਨ ਕੈ ਸੰਗ ਤੂੰ ਰਖੀ ਪਪੋਲ ਓਸ ਬਿਨਾ ਤੂੰ ਛੁਟ ਕੇ ਗਿਰੋਲ ਓਨ ਕੈ ਸੰਗ ਤੇਰਾ ਮਾਨ ਮਹਤ ਉਨ ਕੈ ਸੰਗ ਤੁਮ ਸਾਖ ਜਗਤ ਉਨ ਕੈ ਸੰਗ ਤੇਰੀ ਸਭ ਵਿਦ ਥਾਟੀ ਓਸ ਬਿਨਾ ਤੂੰ ਹੋਏ ਹੈ ਮਾਟੀ ਓਹ ਬੈਰਾਗੀ ਮਰਣਾ ਜਾਏ ਹੁਕਮੇ ਬਾਦਾ ਕਾਰ ਕਮਾਏ ਜੋੜ ਵਿਛੋੜੇ ਨਾਨਕ ਥਾਪ ਆਪਣੀ ਕੁਦਰਤ ਜਾਣੈ ਆਪ ਆਸਾ ਮਹੱਲਾ ਪੰਜਵਾਂ ਨਾ ਉਹ ਮਰਤਾ ਨਾ ਹਮ ਡਰਿਆ ਨਾ ਉਹ ਬਿਨ ਸੈ ਨਾ ਹਮ ਕੜਿਆ ਨਾ ਉਹ ਨਿਰ ਤਨ ਨਾ ਹਮ ਭੂਖੇ ਨਾ ਉਸ ਦੁਖ ਨਾ ਹਮ ਕੋ ਦੁਖੇ ਆਵਰਣਾ ਕੋ ਮਾਰਨ ਵਾਰਾ ਜਿਉ ਹਮਾਰਾ ਜਿਉ ਦੇਨ ਹਾਰਾ ਰਹਾਉ ਨਾ ਉਸ ਬੰਧਨ ਨਾ ਹਮ ਬਾਦੇ ਨਾ ਉਸ ਤੰਦਾ ਨਾ ਹਮ ਤਾਦੇ ਨਾ ਉਸ ਮੈਲ ਨਾ ਹਮ ਕਉ ਮੈਲਾ ਉਸ ਆਨੰਦ ਤਾ ਹਮ ਸਦ ਕੇਲਾ ਨਾ ਉਸ ਸੋਚ ਨਾ ਹਮ ਕਉ ਸੋਚਾ ਨਾ ਉਸ ਲੇਪ ਨਾ ਹਮ ਕਉ ਪੋਚਾ ਨਾ ਉਸ ਭੂਖ ਨਾ ਹਮ ਕਉ ਤ੍ਰਿਸ਼ਨਾ ਜਾ ਉਹ ਨਿਰਮਲ ਤਾ ਹਮ ਜਚਨਾ ਹਮ ਕਿਸ ਨਾਹੀ ਇਕ ਹੈ ਉਹੀ ਆਗੇ ਪਾਛੇ ਇਕੋ ਸੋਈ ਨਾਨਕ ਗੁਰ ਖੋਏ ਭ੍ਰਮ ਭੰਗਾ ਹਮ ਓਏ ਮਿਲ ਹੋਏ ਇਕ ਰੰਗਾ ਆਸਾ ਮਹੱਲਾ ਪੰਜਵਾਂ ਅਨੇਕ ਭਾਂਤ ਕਰ ਸੇਵਾ ਕਰੀਐ ਜਿਉ ਪ੍ਰਾਨ ਧਨ ਆਗੇ ਤਰੀਐ ਪਾਣੀ ਅੱਖਾ ਕਰੋ ਤਜ ਅਬ ਮਹਾਨ ਅਨੇਕ ਬਾਰ ਜਾਈਐ ਕੁਰਬਾਨ ਸਾਈ ਸੁਹਾਗਣ ਜੋ ਪ੍ਰਭ ਭਾਈ ਤਿਸ ਕੈ ਸੰਗ ਮਿਲੋ ਮੇਰੀ ਮਾਈ ਰਹਾਉ ਦਸਮ ਦਾਸੀ ਕੀ ਪਨਹਾਰ ਓਨ ਕੀ ਰੇਣ ਬਸੈ ਜੀ ਨਾਲ ਮਥ ਭਾਗ ਤਾ ਪਾਵੋ ਸੰਗ ਮਿਲੈ ਸੁਆਮੀ ਆਪਣਾ ਰੰਗ ਜਾਪ ਤਾਪ ਦੇਵੋ ਸਭ ਨੇਮ ਕਰਮ ਧਰਮ ਅਰਪੋ ਸਭ ਹੋਮਾ ਗਰਬ ਮੋਹ ਤਜ ਹੋ ਔਰੇਣ ਓਨ ਕੈ ਸੰਗ ਦੇਖੋ ਪ੍ਰਭ ਨੈਣ ਨਿਮਖ ਨਿਮਖ ਇਹੀ ਆਰਾਧੋਂ ਦਿਨ ਸਰੈਣ ਇਹ ਸੇਵਾ ਸਾਡੋਂ ਭੇ ਕਿਰਪਾਲ ਗੋਪਾਲ ਗੋਬਿੰਦ ਸਾਧ ਸੰਗ ਨਾਨਕ ਬਖਸਿੰਧ ਆਸਾ ਮਹਲਾ ਪੰਜਵਾਂ ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ ਪ੍ਰਭ ਕੀ ਪ੍ਰੀਤ ਦੁੱਖ ਲੱਗੈ ਨਾ ਕੋਏ ਪ੍ਰਭ ਕੀ ਪ੍ਰੀਤ ਹਉ ਮੈ ਮਲ ਕੋਏ ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ ਸੁਣ ਹੋ ਮੀਤ ਐਸਾ ਪ੍ਰੇਮ ਪਿਆਰ ਜੀ ਪ੍ਰਾਨ ਘਟ ਘਟ ਆਧਾਰ ਰਹਾ ਪ੍ਰਭ ਕੀ ਪ੍ਰੀਤ ਭਏ ਸਗਲ ਨਿਧਾਨ ਪ੍ਰਭ ਕੀ ਪ੍ਰੀਤ ਰਿਦਾ ਨਿਰਮਲ ਨਾਮ ਪ੍ਰਭ ਕੀ ਪ੍ਰੀਤ ਸਦ ਸੋ ਬਾਵੰਤ ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ ਪ੍ਰਭ ਕੀ ਪ੍ਰੀਤ ਇਹੋ ਭਵ ਜਲ ਤਰੈ ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ ਪ੍ਰਭ ਕੀ ਪ੍ਰੀਤ ਸਗਲ ਉਧਾਰੈ ਪ੍ਰਭ ਕੀ ਪ੍ਰੀਤ ਚਲੈ ਸੰਗਾਰੈ ਆਪੋ ਕੋਈ ਮਿਲੈ ਨਾ ਭੂਲੈ ਜਿਸ ਕਿਰਪਾਲ ਤਿਸ ਸਾਧ ਸੰਭ ਭੂਲੈ ਕਹੋ ਨਾਨਕ ਤੇਰਾ ਕੁਰਬਾਨ ਸੰਤ ਓਟ ਪ੍ਰਭ ਤੇਰਾ ਤਾਣ ਆਸਾ ਮਹੱਲਾ ਪੰਜਵਾ ਭੂਪਤ ਹੋਇ ਕੈ ਰਾਜ ਕਮਾਇਆ ਕਰ ਕਰ ਅਨਰਥ ਵਿਹਾਜੀ ਮਾਇਆ ਸੰਚਤ ਸੰਚਤ ਥੈਲੀ ਕਿਨੀ ਪ੍ਰਭ ਉਸਤੇ ਡਾਰ ਅਵਰ ਕਉ ਦਿਨੀ ਕਾਚ ਗਗਰੀਆ ਅੰਬ ਮਧਰੀਆ ਗਰਭ ਗਰਭ ਵਾਹੂ ਮਹ ਪਰਿਆ ਰਹਾਉ ਨਿਰਭਉ ਹੋਇਓ ਭਇਆ ਨਿਹੰਗਾ ਚੀਤ ਨਾ ਆਇਓ ਕਰਤਾ ਸੰਗਾਂ ਲਸ਼ਕਰ ਜੋੜੇ ਕੀ ਸੰਬਹਾ ਨਿਕਸਿਆ ਫੂਕ ਤਾਂ ਹੋਏ ਗਇਓ ਸਵਾਹਾ ਉੱਚੇ ਮੰਦਰ ਮਹਿਲ ਅਰ ਰਾਣੀ ਹਸਤ ਘੋੜੇ ਜੋੜੇ ਮਨ ਪਹਾਨੀ ਵੱਡ ਪਰਵਾਰ ਪੂਤ ਅਰਤੀਆ ਮੋਹੇ ਪਤੇ ਪਤ ਅੰਦਾ ਮੂਆ ਜਿਨਹਾਂ ਉਪਾਹਾ ਤਿਨਹ ਬਿਨਾਹਾ ਰੰਗ ਰਸਾ ਜੈਸੇ ਸੁਪਨਾਹਾ ਸੋਈ ਮੁਕਤਾ ਤਿਸ ਰਾਜ ਮਾਲ ਨਾਨਕ ਦਾਸ ਜਿਸ ਖਸਮ ਦਿਆਲ ਆਸਾ ਮਹਲਾ 5 ਇਨਸੋ ਪ੍ਰੀਤ ਕਰੀ ਕਣੇਰੀ ਜੋ ਮਿਲਿਐ ਤੋ ਵਧੈ ਵਧੇਰੀ ਗਲ ਚਮੜੀ ਜੋ ਛੋੜੈ ਨਾਹੀ ਲਗ ਤੁਟੋ ਸਤਿਗੁਰ ਕੀ ਪਾਈ ਜਗ ਮੋਹਨੀ ਹਮ ਤਿਆਗ ਗਵਾਈ ਨੇ ਰਗੁਨ ਮਿਲਿਓ ਵਜੀ ਵਧਾਈ ਰਹਾ ਐਸੀ ਸੁੰਦਰ ਮਨ ਕਉ ਮੋਹ ਹੈ ਬਾਟ ਘਾਟ ਗ੍ਰਹਿ ਬਨ ਬਨ ਜੋ ਹੈ ਮਨ ਤਨ ਲਾਗੈ ਹੋਏ ਕੈ ਮੀਠੀ ਗੁਰ ਪ੍ਰਸਾਦਿ ਮੈਂ ਕੋਟੀ ਡੀਠੀ ਅਗਰ ਕ ਉਸਕੇ ਵੱਡੇ ਠਗਾਉ ਛੋਡ ਹੈ ਨਾਹੀ ਬਾਪ ਨਾ ਮਾਉ ਮੇਲੀ ਆਪਣੇ ਉਨਲੇ ਬਾਂਦੇ ਗੁਰ ਕਿਰਪਾ ਤੇ ਮੈਂ ਸਗਲੇ ਸਾਦੇ ਆਬ ਮੋਰ ਮਨ ਭਇਆ ਆਨੰਦ ਪਹੁੰਚੂ ਕਾ ਟੋਟੇ ਸਭ ਫੰਦ ਕਹੋ ਨਾਨਕ ਜਾ ਸਤਗੁਰ ਪਾਇਆ ਕਰ ਸਗਲਾ ਮੈਂ ਸੁਖੀ ਬਸਾਇਆ ਆਸਾ ਮਹਲਾ ਪੰਜਵਾਂ ਆਠ ਪਹਿਰ ਨਿਕਟ ਕਰ ਜਾਣੈ ਪ੍ਰਭ ਕਾ ਕੀਆ ਮਿੱਠਾ ਮਨੈ ਏਕ ਨਾਮ ਸੰਤਨ ਆਧਾਰ ਹੋਏ ਰਹੇ ਸਭ ਕੀ ਪਗਸ਼ਾਰ ਸੰਤ ਰਹੈ ਤੁਸਨੋ ਮੇਰੇ ਭਾਈ ਉਹ ਆ ਕੀ ਮਹਿਮਾ ਕਥਨ ਨਾ ਜਾਈ ਰਹਾਉ ਵਰਤਨ ਜਾ ਕਹਿ ਕੇਵਲ ਨਾਮ ਅੰਦਰੂਪ ਕੀਰਤਨ ਬਿਸਰਾਮ ਮਿੱਤਰ ਸਤਰ ਜਾ ਕਹਿ ਏਕ ਸਮਾਨ ਪ੍ਰਭ ਆਪਣੇ ਬਿਨ ਅਵਰ ਨਾ ਜਾਣੈ ਕੋਟ ਕੋਟ ਅਗ ਕਾਟਣ ਹਾਰਾ ਦੁਖ ਦੂਰ ਕਰਨ ਜੀ ਕੇ ਦਾਤਾਰਾ ਸੂਰਬੀਰ ਬਚਨ ਕੇ ਬੜੀ ਕੌਲਾ ਬਕਰੀ ਸੰਤੀ ਸ਼ਲੀ ਤਾਕਾ ਸੰਗ ਬੰਛ ਹੈ ਸਰਦੇਵ ਅਮੋਗ ਦਰਸ ਸਫਲ ਜਾ ਕੀ ਸੇਵ ਕਰ ਜੋੜ ਨਾਨਕ ਕਰੇ ਅਰਦਾਸ ਮੋਹ ਸੰਤਹਿ ਟਹਿਲ ਦੀ ਜਾ ਗੁਣਤਾਸ ਆਸਾ ਮਹੱਲਾ ਪੰਜਵਾਂ ਸਗਲ ਸੂਖ ਜਪ ਏਕਾ ਨਾਮ ਸਗਲ ਧਰਮ ਹਰ ਕੇ ਗੁਣ ਗਾਮ ਮਹਾ ਪਿੱਤਰ ਸਾਧਕਾ ਸੰਗ ਜਿਸ ਭੇਟ ਤਲਾਗੇ ਪ੍ਰਭ ਰੰਗ ਗੁਰ ਪ੍ਰਸਾਦ ਓਏ ਆਨੰਦ ਪਾਵੈ ਜਿਸ ਸਿਮਰਤ ਮਨ ਹੋਏ ਪ੍ਰਗਾਸਾ ਤਾਂ ਕੇ ਗਤ ਮਿਤ ਕਹਿਣ ਨਾ ਜਾਵੈ ਰਹਾਉ ਵਰਤਨੇ ਮੱਜਨ ਤਿਸ ਪੂਜਾ ਵੇਦ ਪੁਰਾਨ ਤਿਨ ਸਿਮਰਤ ਸੁਣੀ ਜਾ ਮਹਾ ਪੁਨੀਤ ਜਾ ਕਾ ਨਿਰਮਲ ਥਾਨ ਸਾਧ ਸੰਗਤ ਜਾ ਕੈ ਹਰ ਹਰ ਨਾਮ ਪ੍ਰਗਟਿਓ ਸੋ ਜਨ ਸਗਲੇ ਭਵਨ ਪਤਿਤ ਪੁਨੀਤ ਤਾ ਕੀ ਪਗ ਰੇਣ ਜਾ ਕੋ ਪੀਟਿਓ ਹਰ ਹਰ ਰਾਏ ਤਾ ਕੀ ਗਤ ਮਿਤ ਕਥਨ ਨਾ ਜਾਏ ਆਠ ਪਹਿਰ ਕਰ ਜੋੜ ਤੇ ਆਵੋ ਉਨਸਾ ਦਾ ਕਾ ਦਰਸਨ ਪਾਵੋ ਮੋਹੇ ਗਰੀਬ ਕੋ ਲੇ ਹੋ ਰਲਾਈ ਨਾਨਕ ਆਏ ਪਏ ਸਰਣਾਏ ਆਸਾ ਮਹੱਲਾ ਪੰਜਵਾਂ ਆਠ ਪਹਿਰ ਉਦਕ ਇਸ ਨਾਨੀ ਸਾਧਹੀ ਭੋਗ ਲਗਾਇ ਸੁਗਿਆਨੀ ਬਿਰਥਾ ਕਾ ਹੂ ਛੋੜੈ ਨਾਹੀ ਬਹਰ ਬਹਰ ਤਿਸ ਲਾਗਹਿ ਬਾਈ ਸਾਲਗ੍ਰਾਮ ਹਮਾਰਾ ਸੇਵਾ ਪੂਜਾ ਅਰਚਾ ਬੰਦਨ ਦੇਵਾ ਰਹਾਉ ਕੰਟਾ ਜਾ ਕਾ ਸੁਣੀਐ ਚਹੁ ਕੁੰਟ ਆਸਨ ਜਾ ਕਾ ਸਦਾ ਬੈ ਕੁੰਠ ਜਾ ਕਾ ਚਵਰ ਸਭ ਉਪਰ ਝੂਲੇ ਤਾਕਾ ਤੂਪ ਸਦਾ ਪਰ ਫੁੱਲੇ ਘਟ ਘਟ ਸੰਪਟ ਹੈ ਰੇ ਜਾ ਕਾ ਆਪਾਗ ਸਭਾ ਸੰਗ ਹੈ ਸਾਦਾ ਆਰਤੀ ਕੀਰਤਨ ਸਦਾ ਆਨੰਦ ਮਹਿਮਾ ਸੁੰਦਰ ਸਦਾ ਬੇਅੰਤ ਜਿਸ ਹੈ ਪ੍ਰਾਪਤ ਤਿਸ ਹੀ ਲਹਿਣਾ ਸੰਤ ਚਰਨ ਉਹ ਆਇਓ ਸਰਣਾ ਹਾਥ ਚੜਿਓ ਹਰ ਸਾਲ ਗੇ ਰਾਮ ਕਹੋ ਨਾਨਕ ਗੁਰ ਕੀਨੋ ਦਾਨ ਆਸਾ ਮਹਲਾ 5 ਪੰਜਵਾ ਪੰਚ ਪਦਾ ਜਿਹ ਪੈ ਡ ਲੂਟੀ ਪਨਹਾਰੀ ਸੋ ਮਾਰਗ ਸੰਤਨ ਦੂਰ ਆਰੀ ਸਤ ਗੁਰ ਪੂਰੇ ਸਾਚ ਕਹਿਆ ਨਾਮ ਤੇਰੇ ਕੀ ਮੁਕਤੇ ਬੀਤੀ ਜਮ ਕਾ ਮਾਰਗ ਦੂਰ ਰਹਾ ਰਹਾ ਜਹ ਲਾਲਤ ਜਾਗਾਤੀ ਘਾਟੂ ਦੂਰ ਰਹੀ ਉਹ ਜਨਤੇ ਬਾਟੂ जह आवटे बहुत घन साथ पारब्रह्म के संगी साध चित्र गुप्त सब लिखते लेखा भगत जना को दृष्ट न पेखा कहो नानक जिस सतगुरु पूरा वाजे ताकै अनहद तूंरा आसामहल्ला 5वा दो पदा 1 साधु संग सिखायो नाम ਸਰਬ ਮਨੋਰਥ ਪੂਰਨ ਕਾਮ ਬੁਝ ਗਈ ਤ੍ਰਿਸ਼ਨਾ ਹਰਜ ਸਹਿ ਆਘਨੇ ਜਪ ਜਪ ਜੀਵਾ ਸਾਰਿੰਗ ਪਾਨੇ ਕਰਨ ਕਰਾਵਣ ਸਰਣ ਪਰਿਆ ਗੁਰ ਪ੍ਰਸਾਦ ਸਹਿਜ ਘਰ ਪਾਇਆ ਮਿਟਿਆ ਅੰਧੇਰਾ ਚੰਦ ਚੜਿਆ ਰਹਾ ਲਾਲ ਜਵੇ ਹਰ ਭਰੇ ਪੰਡਾਰ ਟੋਟ ਨਾ ਆਵੇ ਜਪ ਨਿਰੰਕਾਰ ਅੰਮ੍ਰਿਤ ਸ਼ਬਦ ਪੀਵੇ ਜਨ ਹੋਏ ਨਾਨਕਤਾ ਕੀ ਪਰਮਗਤ ਹੋਏ ਆਸਾ ਘਰ ਸਤਵਾਂ ਮਹੱਲਾ ਪੰਜਵਾਂ ਹਰ ਕਾ ਨਾਮ ਰਿਦੈ ਨਿਤਿ ਤਿਹਾਈ ਸੰਗੀ ਸਾਥੀ ਸਗਲ ਤਰਾਈ ਗੁਰ ਮੇਰਾ ਸੰਗ ਸਦਾ ਹੈ ਨਾਲੇ ਸਿਮਰ ਸਿਮਰਤਿ ਸਦਾ ਸੰਭਾਲੇ ਰਹਾਉ ਤੇਰਾ ਕੀਆ ਮਿੱਠਾ ਲਗੇ ਹਰ ਨਾਮ ਪਦਾਰਥ ਨਾਨਕ ਮੰਗੈ ਆਸਾ ਮਹੱਲਾ ਪੰਜਵਾ ਸਾਧੂ ਸੰਗਤ ਤਰਿਆ ਸੰਸਾਰ ਹਰ ਕਾ ਨਾਮ ਮਣ ਹੈ ਆਧਾਰ ਚਰਨ ਕਮਲ ਗੁਰਦੇਵ ਪਿਆਰੇ ਪੂਜਹਿ ਸੰਤ ਹਰ ਪ੍ਰੀਤ ਪਿਆਰੇ ਰਹਾਉ ਜੋ ਕੈ ਮਸਤਕ ਲਿਖਿਆ ਭਾਗ ਕਹੋ ਨਾਨਕ ਤਾ ਕਾ ਫਿਰ ਸੁਹਾਗ ਆਸਾ ਮਹੱਲਾ ਪੰਜਵਾਂ ਮੀਠੀ ਆਗਿਆ ਫਿਰ ਕੀ ਲਾਗੀ ਸੋ ਕਨ ਘਰ ਕੀ ਕੰਤ ತ್ಯਾਗੀ ਪ੍ਰੇ ਸੁਹਾਗਣ ਸੀਗਾਰ ਕਰੀ ਮਨ ਮੇਰੇ ਕੀ ਤਪਤ ਹਰੀ ਭਲੋ ਭਇਓ ਪ੍ਰੇ ਕਹਿ ਆ ਮੰਨਿਆ ਸੂਖ ਸਹਜ ਐਸਾ ਘਰ ਕਾ ਜਾਣਿਆ ਰਹਾਉ ਹਉ ਬੰਦੀ ਪ੍ਰੇਖ ਹਿਜਮਤਦਾਰ ਉਹ ਅਬినాਸੀ ਅਗਮ ਅਪਾਰ ਲੈ ਪਖਾ ਪ੍ਰੇ ਚਨੋਂ ਪਾਏ ਭਾਗ ਹੈ ਪੰਚ ਦੂਤ ਲਾਵੇ ਨਾ ਮੈ ਕੁਲ ਨਾ ਸੁਭਾਵੰਤ ਕਿਆ ਜਾਣਾ ਕਿਉ ਪਹਣੀ ਕੰਤ ਮੋਹੇ ਅਨਾਥ ਗਰੀਬ ਨਿਮਾਨੀ ਕੰਤ ਪਕਰ ਹਮ ਕੀਨੀ ਰਾਣੀ ਜਬ ਮੁਖ ਪ੍ਰੀਤਮ ਸਾਜਨ ਲਾਗਾ ਸੂਖ ਸਹਜ ਮੇਰਾ ਧਨ ਸੋਹਾਗਾ ਕਹੋ ਨਾਨਕ ਮੋਰੀ ਪੂਰਨ ਆਸਾ ਸਤ ਗੁਰ ਮੇਲੀ ਪ੍ਰਭ ਗੁਣ ਕਾ ਸਾ ਆਸਾ ਮਹੱਲਾ ਪੰਜਵਾਂ ਮਾਥਾ ਤ੍ਰਿਕੁਟੀ ਦ੍ਰਿਸ਼ਟ ਕਰੂਰ ਬੋਲੇ ਕੌੜਾ ਜੇਵਾ ਕੀ ਫੂੜ ਸਦਾ ਭੁਖੀ ਪਿਰ ਜਾਣੈ ਦੂਰ ਐਸੀ ਇਸਤਰੀ ਇਕਰਾਮ ਉਪਾਈ ਓਨ ਸਭ ਜਗ ਖਾਇਆ ਹਮ ਗੁਰ ਰਾਖੇ ਮੇਰੇ ਭਾਈ ਰਹਾਉ ਪਾਇ ਠਗੌਲੀ ਸਭ ਜਗ ਜੋਹਿਆ ਬ੍ਰਹਮਾ ਵਿਸ਼ਨ ਮਹਾਦੇਵ 모ਹਿਆ ਗੁਰਮੁਖ ਨਾਮ ਲਗੇ ਸੇ ਸੋਇਆ ਵਰਤਨੇਮ ਕਰ ਥਾਕੇ ਪੁਨਹ ਚਰਣਾ ਤਾਟ ਤੀਰਥ ਭਵੇ ਸਭ ਸਰਣਾ ਸੇ ਉਬਰੇ ਜੇ ਸਤ ਗੁਰ ਕੀ ਸਰਣਾ ਮਾਇਆ 모ਹੇ ਸਭੋ ਜਗ ਬਾਧਾ ਹਉ ਮੈਂ ਪਚੈ ਮਨ ਮੁਖ ਮੂਰਾਖਾ ਗੁਰ ਨਾਨਕ ਵਾਹ ਪਕਰ ਹਮ ਰਾਖਾ ਆਸਾ ਮਹਨਲਾ ਪੰਜਮ ਸਰਬ ਦੁਖ ਜਬ ਬਿਸਰਹਿ ਸੁਆਮੀ ਈਹਾ ਉਹਾ ਕਾਮਨਾ ਪ੍ਰਾਨੀ ਸੰਤ ਤ੍ਰਿਪਤਾਸੇ ਹਰ ਹਰ ਧਿਆਏ ਕਰ ਕਿਰਪਾ ਆਪਣਾ ਨਾਏ ਲਾਏ ਸਰਬ ਸੁਖ ਪ੍ਰਭ ਤੁਮਰੀ ਰਜਾਏ ਰਹਾਉ ਸੰਗ ਹੋਵਤ ਕੋ ਜਾਣਤ ਦੂਰ ਸੋ ਜਨ ਮਰਤਾ ਨਿਤ ਨਿਤ ਝੂਰ ਜਿਨ ਸਭ ਕੁਛ ਦੀਆ ਤਿਸ ਚਿਤ ਬਤਨਾਹੇ ਮਹਾ ਬਖਿਆ ਮਹ ਦਿਨ ਰਹਿਨ ਜਾਹੇ ਕਹੋ ਨਾਨਕ ਪ੍ਰਭ ਸਿਮਰੋ ਏਕ ਗਤ ਪਾਈਐ ਗੁਰ ਪੂਰੇ ਟੇਕ ਆਸਾ ਮਹਲਾ 5 ਨਾਮ ਜਪਤ ਮਨ ਤਨ ਸਭ ਹਰਿਆ ਕਲਮਲ ਧੋਖ ਸਗਲ ਪਰ ਹਰਿਆ ਸੋਈ ਦਿਵਸ ਪੜਾ ਮੇਰੇ ਭਾਈ ਹਰ ਗੁਣ ਗਾਏ ਪਰਮ ਗਤ ਪਾਈ ਰਹਾਉ ਸਾਧ ਜਣਾ ਕੇ ਪੂਜੇ ਪੈਰ ਮਿਟੇ ਉਪਦ੍ਰਹ ਮਨ ਤੇ ਬੈਰ ਗੁਰ ਪੂਰੇ ਮਿਲ ਝਗਰ ਚੁਕਾਇਆ ਪੰਚ ਦੂਤ ਸਭ ਵਸ ਗਤ ਆਇਆ ਜਿਸ ਮਨ ਵਸਿਆ ਹਰ ਕਾ ਨਾਮ ਨਾਨਕ ਤਿਸ ਉਪਰ ਕੁਰਬਾਨ ਆਸਾ ਮਹੱਲਾ ਪੰਜਵਾਂ ਗਾਵਲ ਹੈ ਤੂੰ ਗਾਵਨ ਹਾਰੇ ਜੀ ਪਿੰਡ ਕੇ ਪ੍ਰਾਨ ਆਧਾਰੇ ਜਹ ਕੀ ਸੇਵਾ ਸਰਬ ਸੁਖ ਪਾਵਹਿ ਅਬਰ ਕਾਹੂ ਪਹਿ ਬਹੁੜ ਨ ਜਾਵਹਿ ਸਦਾ ਆਨੰਦ ਅਨੰਦੀ ਸਾਹਿਬ ਗੁਣ ਨਿਧਾਨ ਨਿਤ ਨਿਤ ਜਾਪੀਐ ਬਲਿਹਾਰੀ ਤਿਸ ਸੰਤ ਪਿਆਰੇ ਜਿਸ ਪ੍ਰਸਾਦ ਪ੍ਰਭ ਮਨ ਵਾਸੀ ਹੈ ਰਹਾਉ ਜਾ ਕਾ ਦਾਣ ਨਿਖੂਟੈ ਨਾਹੀ ਭਲੀ ਭਾਂਤ ਸਭ ਸਹਿਜ ਸਮਾਹੀ ਜਾਤ ਕੀ ਬਖਸਨਾ ਮੇ ਟੈ ਕੋਈ ਮਨ ਵਸਾਇ ਸਾਚਾ ਸੋਈ ਸਗਲ ਸਮਗਰੀ ਗ੍ਰਹਿ ਜਾ ਕੇ ਪੂਰਨ ਪ੍ਰਭ ਕੇ ਸੇਵਕ ਦੁਖ ਨ ਚੂਰਨ ਓਟ ਗਹੀ ਨਿਰਭਉ ਪਦ ਆਈਐ ਸਾਸ ਸਾਸ ਸੋ ਗੁਣ ਨਿਦ ਗਾਈਐ ਦੂਰ ਨ ਹੋਈ ਕਤਹੂ ਜਾਈਐ ਨਦਰ ਕਰੇ ਤਾਂ ਹਰ ਹਰ ਪਾਈਐ ਅਰਦਾਸ ਕਰੀ ਪੂਰੇ ਗੁਰਪਾਸ ਨਾਨਕ ਮੰਗੇ ਹਰ ਧਨ ਰਾਸ ਆਸਾ ਮਹਲਾ 5 ਪ੍ਰਥਮੇ ਮਿਟਿਆ ਤਨ ਕਾ ਦੁਖ ਮਨ ਸਗਲ ਕੋ ਹੋ ਆ ਸੁਖ ਕਰ ਕਿਰਪਾ ਗੁਰ ਦੀ ਨੋ ਨਾਓ ਬਲ ਬਲ ਤਿਸ ਸਤ ਗੁਰ ਕੋ ਜਾਓ ਗੁਰ ਪੂਰਾ ਪਾਇਓ ਮੇਰੇ ਭਾਈ ਰੋਗ ਸੋਗ ਸਭ ਦੁੱਖ ਬਿਨਾਸੇ ਸਤ ਗੁਰ ਕੀ ਸਰਣਾਈ ਰਹਾਓ ਗੁਰ ਕੇ ਚਰਨ ਹਿਰਦੈ ਵਸਾਏ ਮਨ ਚਿੰਤਾ ਤ ਸਗਲੇ ਫਲ ਪਾਏ ਅਗਣੁ ਬੁਝੀ ਸਭ ਹੋਈ ਸਾਤ ਕਰਿ ਕਿਰਪਾ ਗੁਰ ਕੀਨੀ ਦਾਤ ਨਿਥਾਵੇ ਕੋ ਗੁਰ ਦੀਨੋ ਥਾਨ ਨਿਮਾਣੇ ਕੋ ਗੁਰ ਕੀਨੋ ਮਾਨ ਬੰਦਨ ਕਾਟ ਸੇਵਕ ਕੜ ਰਖੇ ਅੰਮ੍ਰਿਤ ਬਾਣੀ ਰਸਨਾ ਚਾਖੇ ਵਡੈ ਭਾਗ ਪੂਜ ਗੁਰ ਚਰਨਾ ਸਗਲ ਤਿਆਗ ਪਾਈ ਪ੍ਰਭ ਸਰਣਾ ਗੁਰ ਨਾਨਕ ਜਾ ਕੋ ਭਿਆ ਗਿਆ ਲਾ ਸੋ ਜਨ ਹੋਆ ਸਦਾ ਨਿਹਾਲਾ